ਵੈਸੇ ਦਿਲ ਤੋਂ ਤਾਂ ਮੇਰੇ ਨਾਲ ਕਰੇ ਨਾ ਕੋਈ, ਲੋੜ ਪੈਣੀ ਉੱਤੇ ਆਪਣਾ ਬਣਾ ਲੈਂਦੇ ਨੇ। ਮੈਂ ਹੱਥ ਫੜ ਜਿਨ੍ਹਾਂ ਦੇ ਸਵਾਰੀ ਕਿਵੇਂ ਅੱਜ ਮਿਲਣ ਵੀ ਮੈਨੂੰ ਉਹ ਸਲਾਹ ਦਿੰਦੇ ਨੇ। ਜਦੋਂ ਆਪਣੇ ਲਈ ਲੋਕੀ ਸਾਰਾ ਕੁਝ ਕਰ ਲੈਂਦੇ, ਕੁਝ ਫੈਮਿਲੀ ਦੇ ਵਾਸਤੇ ਜ਼ਰੂਰ ਕਰਿਓ। ਵੈਸੇ ਤਾਂ ਕਿਤਾਬਾਂ ਨਾਲ ਪਿਆਰ ਨਹੀਂ ਆ ਮੈਨੂੰ, ਪਰ ਖਾਲੜੇ ਦੀ ਬੁੱਕ ਨੂੰ ਜ਼ਰੂਰ ਪੜ੍ਹਿਓ। ਕੁਝ ਹਾਸਲ ਨਹੀਂ ਹੋਣਾ ਸੱਟ ਮਿੱਟੀ ਧੂੜਾ, ਵੇਖੀ ਦੁਨੀਆ ਨੇੜੇ ਤੋਂ ਨਹੀਂ ਮੈਂ ਤਾਈਓ ਦੂਰ ਆ, ਵੇਖੀ ਦੁਨੀਆ ਨੇੜੇ ਤੋਂ ਨਹੀਂ ਮੈਂ ਤਾਈਓ ਦੂਰ ਆ, ਵੇਖੀ ਦੁਨੀਆ ਨੇੜੇ ਤੋਂ ਨਹੀਂ ਮੈਂ ਤਾਈਓ ਦੂਰ ਆ। Huh?